पंडोरा जारा हाँ जी की मतलब शॉपिंग की करनी है अज देखते हैं हैं देखते हैं कोई टारगेट कोई एक चीज दो चीज़ा कोई रेबैन कोई हाँ रेबैन के शोरूम से जरूर जावांगे जे कोई तुसी हुण रेबैन वाली कंट्री चो आ गए ते रेबैन इत्थे वेखोगे नहीं चीज़ तो कितों भी पसंद आ सकती ये भी गल सही है कार्निवाल दे फैसटीवल है जी ते स्टुटगार्ट दे विच रश वेख लो उधर वेखो भाजी है भाजी इन्ना किन्ने गेड़े ला ले ने इन्ना रश नहीं देखा पिछली बार आप आए हैं तो पता ही नहीं सी है कभी चैंतरों स्टुटगार्ट आए हैं तो पता लग गया कि वाकई शहर कौन है आज तो शहर लगे इन्हों का वेलिए की करते पे void the one you choose, that one I will do. Wenn einer von die zwei, genau das macht. Okay. So das Nummer 1 sage ich mal, das ist wurscht. 1 oder 2. Okay, 1 und das 2. Okay. So, Nummer 1 kommt aber noch was dazu. Ich kriege einmal hier das Handy auf der rechten Seite. सारा मैं दस्या है ना थोड़ा या भीड़ बचा जिन्हें लोग बैठे नॉर्मल चलो अपना इंजॉय भी करना है सारा कुछ एक कोई 10-20 वाले लग पे फिर उन्होंने लोग कहते नहीं यार थोड़ा कंटेंट झूलो लगो भाई आहो ये विखांदा होना अद्धा स्टुटगार्ट ये तो इन्होंने लंदन आई वाला काम किया पे इत्थे स्टुटगार्ट आई बनया पे है बन्या बन्या दे प्या ने
Genau. ਸਾਡੀ ਪਾਵਰ ਬੈਂਕ ਦੀ ਲੱਗੀ ਸੀ ਕਿਤੇ ਉਹ ਡਿਊਟੀ ਉਹ ਵੀ ਨਹੀਂ ਕੀਤੀ ਹਿਸਾਬ ਲਾ ਲਓ। ਹਾਂਜੀ ਜਿੱਧਰ ਆਪਾਂ ਚੱਲੇ ਆ ਇੱਥੇ ਕੀ ਹੈ ਅੰਦਰ? ਇਹ ਮਾਲ ਹੈ ਜੀ ਵੱਡਾ। ਜੀ ਮਾਲ ਹੈ ਬਹੁਤ ਵਧੀਆ, ਚੰਗੇ ਫੋਨ ਲਓ, ਠੀਕ ਹੈ ਜੀ। ਵੱਡੇ ਤੋਂ ਵੱਡਾ ਫੋਨ ਤੁਹਾਨੂੰ ਮਿਲ ਸਕਦਾ ਇੱਥੇ। ਅੱਛਾ ਜੀ। ਚੰਗੀ ਤੋਂ ਚੰਗੀ ਤੁਹਾਨੂੰ ਗੱਡੀ ਦੀ ਇਨਫੋਰਮੇਸ਼ਨ ਮਿਲ ਸਕਦੀ ਹੈ, ਕਿੱਥੋਂ ਤੁਸੀਂ ਗੱਡੀਆਂ ਖਰੀਦਣੀਆਂ ਨੇ। ਠੀਕ ਹੈ ਜੀ। ਹੁਣ ਗੱਡੀ ਆਪਾਂ ਚੇਂਜ ਕਰ ਲੈਂਦੇ ਹਾਂ ਇੱਥੇ ਜਾ ਕੇ। ਠੀਕ ਹੈ ਠੀਕ ਹੈ ਇੱਥੋਂ ਆਪਾਂ ਮੈਟਰੋ ਸਿਸਟਮ ਵੀ ਫੜ ਸਕਦੇ ਹਾਂ। ਠੀਕ ਹੈ ਜੀ। ਤੁਸੀਂ ਮਰਸਡੀ ਦੇ ਕੋਈ ਸ਼ੋਰੂਮ ਘੁੰਮਣਾ ਹੈ ਤੁਹਾਨੂੰ ਉੱਧਰ ਨੂੰ ਵੀ ਤੁਸੀਂ ਡਾਇਰੈਕਸ਼ਨ ਦੇ ਸਕਦੇ ਨੇ। ਅੱਛਾ ਜੀ। ਚੰਗਾ ਤੁਹਾਨੂੰ ਸਾਰਾ ਮਿਲ ਸਕਦਾ। ਠੀਕ ਹੈ ਜੀ। ਕੁੱਲ ਮਿਲਾ ਕੇ ਸਾਰਾ ਕੁਝ ਹੀ ਹੈ। ਸਾਰਾ ਕੁਛ ਹੀ ਬਾਕੀ ਚੱਲਦੇ ਹਾਂ ਅੰਦਰ ਜਾ ਕੇ ਮਿਲਦੇ ਹਾਂ। ਸ਼ੁਰੂ ਕਰਦੇ ਹਾਂ ਪਹਿਲੀ ਵਾਰੀ ਹਾਂ ਇਹ ਨਾ ਜਿਹੜੇ ਨੇ ਮਾਰੋ ਹੀ ਉਲਟਾ ਹੁੰਦੀ। ਕਿੱਦਾਂ ਲੱਗ ਰਿਹਾ? ਵਾਹ ਪੂਰਾ ਰਸ਼ ਪਿਆ ਜੀ ਅੱਜ ਸਟੁੱਟਗਾਰਟ ਦੇ ਵਿੱਚ। ਹੈਲੋਵੀਨ ਦਾ ਫੈਸਟੀਵਲ ਚੱਲਦਾ ਉਸ ਕਰਕੇ ਪੂਰਾ ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ ਜੀ। नहीं भाजी ऐसी है सही है इधर को पहला इटालियन फूड इंडियन फूड किचन Aspetta, mi finisce che ti perde. पूरा बड़ा माहौल है। उससे राइस खाना ज़्यादा चिकन चुकन सी जो भी ਉਹ ਨੇ ਉੱਤੇ ਏਸ਼ੀਅਨ ਜੇ ਉਹ ਤੋਂ ਤਰ੍ਹਾਂ ਹੀ ਥੱਲੇ ਆਪਾਂ ਚੌਲ ਚੱਲਣਾ ਰੋਟੀ ਕਿਹੜੀ ਕਿਸੇ ਨਾਲ ਰੋਟੀ ਲੈ ਲਈਏ ਕੋਫੀ ਬਰਿਓਸ਼ ਪਏ ਨੇ ਇੱਕ ਵੀ ਲੈਣੀ ਬਰਿਓਸ਼ ਕਾਫੀ ਪੀ ਲੈਂਦੇ ਆ ਆਪਾਂ। ਆਹੋ ਯਾਰ ਤਾਂ ਪਿਓਰ ਇੰਡੀਅਨ ਮਿਲ ਜਾਣਾ ਫਿਰ ਤਾਂ ਸਹੀ ਹੈ ਇੱਥੇ ਇਹਨੇ ਮਿਕਸ ਜੇ ਨਹੀਂ ਉਹ ਆਪਾਂ ਪਿਛਲੀ ਵਾਰੀ ਵੀ ਕਰਦਾ ਇੱਕ ਵੱਡਾ ਮਰੀ ਨਹੀਂ ਉਹ ਨਾ ਆਪਾਂ ਛੱਡ ਕੇ ਗਏ ਨਾਲ ਰੱਖਿਓ ਬਰੀਓ ਜੀ ਇੰਡੀਅਨ ਸੀਗੇ ਇਹ ਇੰਡੀਅਨ ਨਾਲ ਦੇ ਬਣਾਉਣ ਵਾਲਾ ਤੇ ਨਾਲ ਆਪਾਂ ਨੂੰ ਵੀ ਕਰਨਾ। Möchten Sie belegt? Schönes machen in. So, ihr Bier mal Cappuccino bitte. Wollen Sie es mitnehmen oder hier trinken? Hier. Ja. Cappuccino mit oder groß? Bitte. Sochna kari di. ਹੈ ਉਹ ਲੈ ਲਈਏ ਭਾਜੀ ਬਰੀਓਸ਼।
ਦੱਸੀ ਜਾ ਕੇ Yes. Eine Salate. Hallo? Die vier Stück. Croissant. Dreieinhalb. ਥੈਂਕ ਯੂ Noch drei. Ja, noch drei Croissant nochmal dazu. Immer bei, ja. Vier, immer für eins, ja. Warum hast du das gemacht? Ich kenne nichts Deutsch. Also habe ich drei Croissant Ich hier. brauche 4 Stück. Ja, wollen Sie es hier essen Ist oder hier, mitnehmen? hier. Aber ich habe nur drei hier. Ich habe Noch nur drei. ein, noch ein. Okay. ਓ ਮੈਂ ਤੈਨੂੰ ਕਿਹਾ ਸੀ Lass die uns hier essen abends. Ah, okay. ਤੂੰ ਆਪ ਨਹੀਂ ਖਾਣਾ ਲਓ ਜੀ ਹੁਣ ਆਉਣ ਲੱਗਾ ਕੋਲਾਸੀਓਨੇ ਮਤਲਬ ਕਿ ਬ੍ਰੇਕਫਾਸਟ ਇਸ ਤੋਂ ਬਾਅਦ ਫਿਰ ਇੱਕ ਵਾਰੀ ਘੁੰਮਾਂਗੇ ਫਿਰ ये खाता जाएगा। ਦੁਬਾਰੇ ਹਾਂਜੀ ਕਿੱਦਾਂ ਫਿਰ बस ਸੈਟ ਨਾ ਚਲ ਗਈ ਇਹਨਾਂ ਦੀ ਗੱਲ ਇਹ ਲੱਗੀ ਜਿਹੜੇ ਨੇ ਚਮਚ ਲੱਗਣ ਕੋਈ ਵਿੱਚ ਨਹੀਂ ਰਿਹਾ ਹਾਂਜੀ ਕੀ ਕਹਿਣਾ ਚਾਹੋਗੇ मैं cappuccino, ਕੈਪੂਚੀਨੋ con brioche fortissimo, bellissimo, no? ਓਕੇ ਲਓ ਜੀ ਅਸੀਂ ਕੋਲਾਸੀਓਨੇ ਲਿਆ ਕਰ ਹੁਣ ਹਾਂ ਭਾਜੀ ਅਗਲੀ ਕਿੱਥੋਂ ਦਾ ਰਾਉਂਡ ਹੁਣ ਅੱਗੇ ਵੇਖਦੇ ਆ ਕਿੱਥੇ ਜਾਣਾ ਤੇ ਨਾਲੇ ਤੁਹਾਨੂੰ ਖਾਣੇ ਆ ਅੱਜ ਤੇ ਰਸ਼ ਪੂਰਾ ਹੈ ਜੀ ਅਸੀਂ ਵੀ ਸਟ੍ਰਾਬੇਰੀ ਆਏ ਆ ਅੱਜ ਚੱਲ ਰਿਹਾ ਹੈ ਹੈਲੋਵੀਨ ਦਾ ਫੈਸਟੀਵਲ ਇੱਥੇ ਤੇ ਰਸ਼ ਪੂਰਾ ਹੈ ਜੀ ਇੰਨਾ ਕਦੇ ਨਹੀਂ ਅੱਜ ਤੱਕ ਵੇਖਿਆ ਸਟੁੱਟਗਾਰਟ ਦੇ ਵਿੱਚ ਇਸ ਸੈਂਟਰ 'ਚ ਜਿੰਨਾ ਅੱਜ ਸਿਨੇਮਾ ਵੀ ਦੇਖਿਆ ਜੇ ਫਿਲਮ ਵੇਖੀ ਹੋਵੇ ਹਾਂਜੀ ਕੀ ਕਹਿ ਰਿਹਾ ਹੈ ਅੱਜ ਦਾ ਰਸ਼ ਮੈਂ ਕਹਿੰਦਾ ਜੀ ਮਜ਼ਾ ਆ ਗਿਆ ਆਨੰਦ ਆ ਗਿਆ ਬੈਲ ਵਾਕਈ ਪਤਾ ਲੱਗਦਾ ਪਿਆ ਵੀ ਜਰਮਨੀ ਆਏ ਆ ਫ੍ਰੀ ਸੀ ਬੇਤੁੱਕਾ ਹੀ ਕੰਮ ਨਹੀਂ ਆ ਰਸ਼ 'ਚ ਫਸੇ ਤੇ ਆਏ ਆ ਪਰ ਇੰਨਾ ਆ ਵੀ ਮਜ਼ਾ ਆ ਗਿਆ ਫਲੈਕਸ ਹੋ ਗਿਆ ਏਰੀਆ ਤੇ ਬੰਦਾ ਦੂਰ ਹੋ ਹਾਂ ਪਰ ਇਹਨਾਂ ਮੇਰ ਨਹੀਂ ਹੈ ਇੱਥੇ ਕਰੀ ਵੀ ਇੰਨਾ ਜ਼ਿਆਦਾ ਆਪਾਂ ਤੇ ਉਹਨੂੰ ਅਗਲਾ ਸਵਾਲ ਹੀ ਕੱਢ ਦੇਣਾ ਹਾਂ ਪਰ ਇਹ ਆ ਵੀ ਇੰਨੀ ਉਮੀਦ ਇੱਥੋਂ ਵਾਲੀ ਵੀ ਆਉਂਦੀ ਸੀ ਵੀ ਇੱਥੇ ਵੀ ਇੰਨਾ ਡਿਪਾਰਟਮੈਂਟ ਹੋਏਗਾ ਮੈਨੂੰ ਆਪਾਂ ਸਟੋਰ ਲੱਗਾ ਫਿਰ ਵੀ ਨਵਾਂ ਕੰਮ ਕਰਨਾ ਵੀ ਛੁੱਟੀਆਂ ਨੇ ਲੋਕਾਂ ਨੇ ਆਉਣਾ ਹੀ ਆ ਪਰ ਅੱਜ ਸੋਚ ਨਾ ਮੈਨੇ ਚਲੋ ਮੇਰਾ ਦੂਜਾ ਪਾਣ ਇਹ ਵੀ ਸੀ ਵੀ ਆਪਾਂ ਉੱਥੇ ਫੋਟੋ ਸਾਹਿਬ ਤੋਂ ਨਿਕਲੇ ਵਾਪਸ ਤੇ ਪਹਾੜੀ ਤੇ ਹਾਂ ਬਣਵਾ ਕੇ ਪੀਆ ਇੱਥੋਂ ਫਾਈਨਲ ਕੋਲ ਤੇ ਬਣਵਾ ਕੇ ਨਿੱਕੀ ਜਿਹੀ ਕਿੱਟ ਨਾਲ ਤਿਆਰ ਕਰਕੇ ਤੇ ਆਪਾਂ ਥੋੜਾ ਜਿਹਾ ਉਧਰ ਨੂੰ ਕਿਚਨਿੰਗ ਮੰਗਾਣੀ ਹੁੰਦੀ ਚਲੋ ਅਗਲੇ ਤੇ ਸਹੀ ਹੋ ਨਹੀਂ ਕੱਲ ਨੂੰ ਫਿਰ ਆਪਾਂ ਇੰਜ ਕਰਦੇ ਆ ਨਾ ਤੇ ਪਲਾਨ ਆਪਾਂ ਇਹਨਾਂ ਦਾ ਬਣਾਵਾਂਗੇ ਆਪਾਂ
ਥੋੜਾ ਟਾਈਮ ਨਾਲ ਤੁਰਾਂਗੇ। ਅੱਛਾ ਇੱਧਰ ਉੱਤੇ ਉੱਤੇ ਹੁੰਦੇ ਹੁੰਦੇ ਸਾਰਾ ਆਪਾਂ ਨਾ ਇਹ ਪਿੰਨੀ ਗਲਾ ਕੱਢਦੇ ਹਾਂ ਤੇ ਆਪਾਂ 5 ਨੰਬਰ ਜਾ ਕੇ ਫੜਨਾ ਕਾਲਸੂਏ ਕੋਲ। ਠੀਕ ਹੈ। ਉੱਥੇ ਸਿੱਧਾ ਫਿਰ ਆਪਾਂ ਫਰੈਂਕਫਰਟ ਫਿਰ ਇਹ ਵੀ ਆਪਾਂ ਤੁਰੀਏ ਟਾਈਮ ਸਿਰ। ਹਾਂ ਟਾਈਮ ਨਾਲ। ਅੱਜ ਆਪਾਂ ਲੇਟ ਹੋ ਗਏ। ਅੱਜ ਆਪਾਂ 12 ਵਜੇ ਤੱਕ ਘਰੋਂ ਹੀ ਤੁਰੇ। ਵੇ ਬੈਂਕ ਲਓ ਜੀ, ਤੁਹਾਡਾ ਵੋਡਾਫੋਨ ਇੱਥੇ ਵੀ ਆ ਗਿਆ ਜੀ ਭਾਜੀ। ਸਾਡੇ ਪਹਿਲਾਂ ਫਿਰ ਨਾ ਘਰ ਦੀ ਕੜਾ ਲਵਾਇਆ ਸੀ ਤੇ ਉਹਨਾਂ ਹੁਣ ਕੀ ਕੀਤਾ ਜੀ ਵਾਦਾਫੋਨ ਵਾਲਿਆਂ ਨੇ ਰੋਜ਼ ਕਿਤੇ ਕਰਾਇਆ ਸਾਲ ਖਤਰਾਗ ਵਾਦਾਫੋਨ ਦਾ। ਅੱਛਾ ਪਹਿਲਾਂ ਫਿਰ ਹੋਰ ਲਿਆ ਇਹ ਅੱਛਾ ਕਰਾ ਕੇ ਉਹਨਾਂ ਭੈਣ ਤੋਂ ਸਾਰਾ ਸਿਸਟਮ ਨਵਾਂ ਭੇਜਤਾ ਨਾਲ ਡੱਬੇ ਟੁੱਬੇ ਸਾਰਾ ਕੁਝ ਸਾਡੇ ਵੀ ਐਵੇਂ ਕਰ ਦੋ, ਚੇਂਜ ਕਰ ਦਿੰਦੇ। ਉਹ ਭਾਈ ਵਾਈਫ ਤੇ ਨਾਲ ਘਾਟੇ ਤਾਂ ਹੁਣ ਠੀਕ ਹੈ। ਹੁਣ ਫੀਬਰਾ ਬੋਲਦੇ ਨੇ ਜਿਹੜਾ ਉਹ ਆ ਗਿਆ। ਹਾਂ ਆਪਣੇ ਆਗੜ ਬੰਨ ਸਟੇਸ਼ਨ ਆ ਗਿਆ ਬਸ। ਠੀਕ ਹੈ ਜੀ। ਤਾਂ ਪਤਾ ਸਟੇਸ਼ਨ ਕਰਨ ਲੱਗੇ ਨੇ ਮੰਨ ਲਾ ਵੀ ਕਿਲੋਮੀਟਰ ਤੋਂ ਡੂੰਘੀ ਹੁੰਦੀ 100-150 ਫੁੱਟ ਦੂਰ ਥੱਲੇ। ਹਾਂ ਇਹ ਉਹ ਗੱਲਾਂ ਹੋਰ ਵੀ ਥੱਲੇ ਲੈ ਚੱਲਣਗੇ ਪਤਾ ਹੀ ਨਹੀਂ। ਇਹਦਾ ਵਾਵਾ ਕਲੇਸ਼ ਪਿਆ ਰਿਹਾ। ਅੱਛਾ 2 ਸਾਲ ਤੋਂ ਚੱਲਦਾ ਭੰਨਿਆ ਸਾਰੇ ਇਹਨਾਂ। ਅੱਛਾ ਇਹਦਾ ਕੋਈ ਮਤਲਬ ਵੀ ਸਾਰਾ ਇੱਕ ਨਹੀਂ ਜਿਹੜਾ ਸਟੇਟ ਇਹਨਾਂ ਦੇ ਖਿਲਾਫ ਹੋ ਗਈ ਕਿ ਤੁਸੀਂ ਇੰਨਾ ਪੈਸਾ ਨਾ ਲਾਓ, ਵੀ ਬੇਤੁਕਾ ਨਾ ਲਾਓ ਪੈਸਾ ਨਾ ਲਾਓ। ਪਰ ਇਹਨਾਂ ਭੈਣ ਨਹੀਂ ਸੁਣੀ। ਪੰਤਾ ਪਤਾ ਹੀ ਨਹੀਂ ਕਿੰਨਾ ਗੁਣਾ ਤੁਰ ਗਏ ਜ਼ਮੀਨ ਦੇ ਕਾਰਨ ਬਣਾਉਣ ਕੀ ਦੇ ਨੇ। ਕਾਰਨ ਇਹਨਾਂ ਨੇ ਕੋਈ ਕੱਢਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੰਨਾ ਕੁ ਰਸ਼ ਹੋਏ ਨਾ ਸਟੁੱਟਗਾਰਟ ਦੇ ਵਿੱਚ ਅੱਛਾ ਕਿ ਅਸੀਂ ਜਿਹੜਾ ਟ੍ਰਾਮ ਸਿਸਟਮ ਹੈ ਨਾ ਹਾਂ ਇਹ ਜਿਵੇਂ ਹੁਣ ਇਹ ਡਬਲ ਹੋ ਜੇ। 40 ਕਿਲੋਮੀਟਰ ਜਾਂਦਾ ਹੈ। ਹਾਂ 40 ਕਿਲੋਮੀਟਰ ਟ੍ਰਾਮ ਹੈ। ਅੱਛਾ ਸਾਲਾ ਕੁਛ ਆਪਾਂ ਐਂਟਰ ਹੋਇਆ ਬੋਸਟਰ ਜਿਸ ਹਾਂ ਜਾਂਦਾ ਹਾਂ ਉੱਥੋਂ ਤੱਕ ਥੱਲੇ ਟ੍ਰਾਮ ਜਾਣ ਲਈ ਹੈ। ਜਾਣ ਦਈ। ਅੱਛਾ ਤੇ ਜਿਵੇਂ ਇੱਥੋਂ 에어ਪੋਰਟ ਉੱਧਰ ਵੀ ਜਾਣ ਦੀ ਪਰ ਇਹਨਾਂ ਨੇ ਕੋਈ ਸਿਸਟਮ ਬਹੁਤ ਕਰਤਾ ਹੈ ਵੀ ਜੇ ਆਉਣ ਵਾਲੇ ਟਾਈਮ ਤੱਕ ਇਹ 150 ਕਿਲੋਮੀਟਰ ਤੱਕ ਜਿਹੜੀ ਇਹਨਾਂ ਨੂੰ ਕਰ ਇਟਲੀ ਵਾਲੇ ਆਏ ਜੀ। ਲੋਕ ਬਖਾਲਾ ਚੱਲਣ ਲਈ ਸ਼ੁਕਰੋ ਮਾੜੀ ਮੋਟੀ ਪਰ ਉਹ ਬੋਲਦਾ ਇਟਾਲੀਅਨ ਪਿਆ ਸੀ। ਜਦੀ ਜਦੀ ਤੁਹਾਡਾ ਬਰਗਰ ਕਿੰਗ ਵੀ ਆਇਆ ਸੀ ਇੱਥੇ ਭਾਜੀ। ਉਹ ਨਹੀਂ ਉਹ ਗੱਲ ਨਹੀਂ ਮੰਨਦੇ। ਨਹੀਂ ਸਾਡੇ ਇਟਲੀ ਹੈ ਹੀ ਨਹੀਂ ਨਾ ਭਾਜੀ ਆਪਣੇ। ਖਤਮ ਕਰਤਾ ਆਪਣੇ ਵੈਜ ਹੈ ਹੀ ਨਹੀਂਗਾ। ਵੈਜ ਖਤਮ ਕਰਤਾ। ਉਹ ਦੂਜੇ ਪਾਸੇ ਨਹੀਂ ਨਾ ਮਕਾਨ ਬਰਗਰ ਕਿੰਗ ਤੇ ਮਿਲਦਾ। ਬਰਗਰ ਕਿੰਗ ਵਾਲਿਆਂ ਹੁਣ ਸ਼ੁਰੂ ਕੀਤਾ ਵੈਜ। ਇਹ ਨਾਲ ਇੱਕ ਨਾਲ ਹੀ ਚਿੜੀਆ ਘਰ ਹੈ। ਅੱਛਾ ਵੱਡਾ ਚਿੜੀਆ ਘਰ ਹੈ। ਉੱਥੇ ਵੀ ਆਪਾਂ ਟਾਈਮ 4-5 ਘੰਟੇ ਤੇ ਨਾਰਮਲ ਚਾਹੀਦਾ ਹੀ ਆ। ਨਹੀਂ ਉਹ ਅਗਲੀ ਵਾਰੀ ਆ ਨਾਲ ਹੀ ਚਿੜੀਆ ਉਹ ਫਿਰ ਐਵੇਂ ਬੱਚੇ ਹੋਣ ਨਾ ਅਗਰ ਕੋਵਾ ਬਣਿਆ ਹੋਵੇ ਤਾਂ ਭੱਜ ਜਾਂਦੇ ਨੇ।